सबर रखियो थोड़ा जा। पुराने सूए रजबाहे कस्सियां सूए नाले सब चलावांगे। मोगे नहरां दा पानी आऊगा थोड़े कोले, ट्यूबवैलां दा पानी आपां घट तो घट वरतांगे, धरती चों आपां पानी घट कढ़ांगे, धरती दा पानी भी पूरा आऊगा। पर इह तां होऊगा जे नीयत साफ होगी तो लोग साथ देंगे। सो मैं 257 मोगे थोड़े जिहड़े ने पाइपलाइन वाले, वो 87 करोड़ का प्रोजैक्ट है। पहले ये की सीगा कि 90% पाते सेंटर 10% पंचायत, 90 पैसे केंद्र दे 10% पंचायत दे। हुण किसे पिंड दे विच 2 करोड़ का बन गया एस्टीमेट पाइपां का, तो 1 करोड़ 80 लख तो सेंटर दो, पर पंचायत को 20 लख है नहीं। पंचायत कहती साढ़े को पैसे नहीं है जी, जे वो 20 लख नहीं देंगे 1 करोड़ 80 लख वापस चला जाऊगा। फिर मैं फिर एक करता कि कोई गल नहीं, जे पंचायतों को पैसे है नहीं, ये 10% भी पंजाब सरकार पाऊगी, पर पाइप नहीं वापस मोड़न देने। असी पाइप नहीं वापस मुड़ते। डैम बना रहे नवा, नहरां की सफाई चल रही है, नहरां पानी आ रहा है। वो एक मैं कि फाजिलका वल गया, वो एक पत्रकार मैनू कहिंदे अके जी फलानी नहर जिहड़ी आउंदी है 2 थावां तो टुट गई, की कहना चाहोगे? ये तो पहला कि मैं बोलता, एक बुजुर्ग खड़ा सी उत्थे, वो कहिंदा पुत टुट गई तो ताई आ ना जे पानी आऊ, ये तो पहला टुटी ही नहीं कदे, हुण पानी छड्डे तो पता लगता कित्थों कित्थों कमजोर है, कर लांगे ठीक सारे किनारे। वो भी पहले तो पानी ही नहीं आउंदा सी, टुटू कदों? सो नहरां च पानी आऊ, कस्सियां च पानी आऊ, बिजली थोनू फ्री मिलू, झोने वास्ते बिजली आम मिलू, व्यापारियों का व्यापार बढ़ाना है। देखो बलाडा बोहा बरेटा चनीर है छोटे कस्बे, ये जुड़े हुए ने पिंडां दी आर्थिकता नाल। इत्थे मेरे दुकानदार भरा आड़ती भरा खड़े होणगे, ये जुड़े हुए पिंडां दी आर्थिकता नाल। ये सवेरे मंदिर जाके जिथे आपदे परिवार की तंदुरुस्ती मंगदे है, नाल नाल ये भी भगवान नूं आरती करदे है कि सारयां नूं तंदुरुस्ती देई, सारयां दे घरें दीवे बलन, सारयां दे घरें चुल्हे बलन। जे अपनी फसल वधिया होगी तां मंडी च रौनक होगी, जे फसल ही ना आई तां बलाडे वर्गे चनीर वर्गे बोहे बरेटे वर्गे जिहड़े बाजार ने उहनां च वी सुनमसान फैल जाए, सुन्ने हो जाते बाजार। वो जदों कदे कोल पैसे ही नहीं बाजार की करना होगा जी। वो सो जे आपां उत्थे फसलां दे भाव देवांगे इत्थे फायदा होगा, लोगों को पैसे होणगे, लोग बाजार च शॉपिंग करन आउणगे, तां सारा सर्कल चलूगा। व्यापारियों नूं नवें व्यापारियों नूं भी लैके आउणा है, बड़िया बड़िया फैक्ट्रियां। मैं उन्होंने कह रहा देखो व्यापारी बड़े व्यापारी की चाहिए होंगे रेल का लिंक तो रोड का लिंक दिल्ली नू, वो अपने को इतों दिल्ली वास्ते हाईवे भी निकल हो गए हूँ, रेल पहली जाती है, तो कोई इदा की प्रॉब्लम नहीं हैगी। इस इलाके बुलाडे भीखी बरेटिया बोहे न इनू आप बहुत इंडस्ट्रियल हब बना सकते हैं, सैकड़े हज़ारा मुंडे कुड़ियों नू नौकरी मिलू, तो नाले आपां कल्ली फसलों पर डिपेंडेंट नहीं रहांगे, नहीं तो अद्धे घंटे के बेमौसमी बरसात सारी कबीलदारी लीह तो ला दिंदी है। जे कोई नाल होर पास्यों पैसे आउंदे होण तां फिर कबीलदारी जिहड़ी है वह गड्डी लीह तो लैंदे नहीं। मैं तो यही कहना कि बुलाडा जुग जुग जीवे, रब्बा बुलाडा जुग जुग जीवे, जीवन मेरे दोदड़े भादड़े खीवे।
ਬੁਲਾਡਾ ਜੁਗ ਜੁਗ ਜੀ। ਸੋ ਸਾਡੇ ਪਿੰਡ ਨੇ, ਤੁਸੀਂ ਸਾਡੇ ਲੋਕ ਹੋ ਅਤੇ ਤੁਸੀਂ ਤਰੱਕੀਆਂ ਕਰੋ, ਖੁਸ਼ੀ ਸਾਨੂੰ ਹੋਊਗੀ। ਕਿਉਂਕਿ ਮਾਲੀ ਨੂੰ ਸਭ ਤੋਂ ਵੱਧ ਖੁਸ਼ੀ ਉਦੋਂ ਹੁੰਦੀ ਹੈ ਜਦੋਂ ਉਹਦੇ ਲਾਏ ਹੋਏ ਬੂਟੇ ਛਾਂ ਦੇਣ ਲੱਗ ਜਾਣ, ਫਲ ਦੇਣ ਲੱਗ ਜਾਣ, ਫੁੱਲ ਦੇਣ ਲੱਗ। ਔਰ ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਆਪਣੇ ਵੱਲੋਂ ਤਾਂ ਪਾਣੀ ਦੇਣ 'ਚ ਕੋਈ ਘਾਟ ਨਹੀਂ ਛੱਡਣੀ, ਬੂਟਿਆਂ ਦੀ ਪਾਲੋ ਪੋਸ਼ਣ 'ਚ ਕੋਈ ਘਾਟ ਨਹੀਂ ਛੱਡਣੀ। ਸੋ ਤੁਹਾਡਾ ਕਲੋਨੀ ਵਾਲਾ ਜਿਹੜਾ ਤੁਸੀਂ ਕਹਿੰਦੇ ਹੋ 50 ਏਕੜ ਜ਼ਮੀਨ ਹੈ, ਇਸ ਮੰਡੀ ਨੂੰ ਆਪਾਂ ਬਾਹਰ ਲੈ ਕੇ ਜਾ ਸਕਦੇ ਹਾਂ। ਮੇਰੇ ਕੋਲ ਫਾਈਲ ਹੈਗੀ ਹੈ, ਮੈਂ 2-3 ਮੀਟਿੰਗਾਂ ਕਰ ਚੁੱਕਿਆ। ਮੈਨੂੰ ਉਮੀਦ ਹੈ ਕਿ ਜਿਹੜੀ ਆਉਣ ਵਾਲੀ ਫਸਲ ਹੈ ਉਹ ਨਵੀਂ ਮੰਡੀ 'ਚ ਆਪਾਂ ਲੈ ਕੇ ਆਵਾਂਗੇ। ਅਕਤੂਬਰ 'ਚ ਝੋਨਾ ਆਊਗਾ, ਨਵੀਂ ਮੰਡੀ 'ਚ ਆਪਾਂ ਕਰਾਂਗੇ ਪ੍ਰਬੰਧ। ਅਤੇ ਇਕੱਲਾ ਇੱਥੇ ਨਹੀਂ, ਬਹੁਤ ਸਾਰੀਆਂ ਹੋਰ ਮੰਡੀਆਂ ਵੀ ਸ਼ਹਿਰਾਂ ਦੇ ਵਿੱਚ ਆ ਗਈਆਂ। ਸੰਗਰੂਰ ਦੀ ਮੰਡੀ ਵੀ ਵਿਚਾਲੇ ਆ ਗਈ, ਬਾਹਰ ਕੱਢਣੀਆਂ ਪੈਣਗੀਆਂ ਮੰਡੀਆਂ, ਤਾਂ ਕਿ ਇੱਥੇ ਟ੍ਰੈਫਿਕ ਵੀ ਨਾ ਹੋਵੇ, ਇੱਥੇ ਪੋਲਿਊਸ਼ਨ ਵੀ ਨਾ ਹੋਵੇ। ਤਾਂ ਜਿਹੜੀ ਤੁਹਾਡੀ ਇਹ ਮੰਗ ਹੈ, ਉਹ ਜਗ੍ਹਾ ਜਿਹੜੀ ਹੈ ਉਹ ਸਰਕਾਰ ਕੋਲ ਹੈਗੀ ਹੈ। ਤਾਂ ਜਿਵੇਂ ਤੁਸੀਂ ਕਹਿੰਦੇ ਹੋ, ਸਰਕਾਰ ਦਾ ਮਤਲਬ ਕੌਣ ਕੀ ਹੁੰਦਾ? ਲੋਕ। ਜੇ ਲੋਕ ਕਹਿੰਦੇ ਨੇ ਤਾਂ, ਜੇ ਤੁਸੀਂ ਸਹਿਮਤ ਹੋ, ਜੇ ਹੱਥ ਖੜ੍ਹੇ ਕਰਕੇ ਸਹਿਮਤੀ ਇੱਥੇ ਦੇ ਦਿਉ ਤਾਂ ਇੱਥੇ ਸਰਬਸੰਮਤੀ ਬਣ ਗਈ ਜੀ। ਜੋ ਸਾਰੇ ਖੁਸ਼ ਨੇ ਫਿਰ ਆਪਾਂ ਨੂੰ ਕੀ ਦਿੱਕਤ? ਮੈਂ ਕਿਹੜਾ ਕਿਸੇ ਮੇਰੇ ਮਾਮੇ ਦੇ ਮੁੰਡੇ ਨੂੰ ਠੇਕਾ ਦੇਣਾ ਵੀ ਟਾਈਲਾਂ ਤੂੰ ਲਾਉਣੀ ਹੈ ਇੱਥੇ? ਉਹ ਤਾਂ ਕੰਮ ਹੈ ਨਹੀਂ ਆਪਣਾ, ਠੀਕ ਹੈ ਨਾ। ਅਤੇ ਤੁਸੀਂ ਕਿਹਾ ਪ੍ਰਿੰਸੀਪਲ ਸਾਹਿਬ, ਬਰੇਟੇ ਅਤੇ ਬੋਹੇ ਦਾ ਡਾਕਟਰ ਭਰਤੀ ਕਰ ਰਹੇ ਹਾਂ, ਮਾਸਟਰ ਭਰਤੀ ਕਰ ਰਹੇ ਹਾਂ, ਕਿਉਂਕਿ ਚਾਹੀਦੇ ਨੇ। ਕਿਉਂਕਿ ਹਸਪਤਾਲ ਬਣਾਵਾਂਗੇ ਤਾਂ ਡਾਕਟਰਾਂ ਤੋਂ ਬਿਨਾਂ ਕਿਵੇਂ ਚੱਲਣਗੇ? ਸਕੂਲ ਬਣਾਵਾਂਗੇ ਤਾਂ ਮਾਸਟਰਾਂ ਤੋਂ ਬਿਨਾਂ ਕਿਵੇਂ ਚੱਲਣਗੇ? ਇਹ ਤੁਹਾਡੀਆਂ ਜਿਹੜੀਆਂ ਬੋਹਾ ਅਤੇ ਬਰੇਟਾਂ ਦੀਆਂ ਨੇ। ਮੈਡੀਕਲ ਸਟਾਫ ਜਿਹੜਾ ਹੈ, ਆਉਣ ਵਾਲੇ ਦਿਨਾਂ 'ਚ ਅਸੀਂ ਬਹੁਤ ਸਾਰੇ MBBS ਡਾਕਟਰ ਜਿਹੜੇ ਨੇ ਉਹ ਭਰਤੀ ਕਰ ਰਹੇ ਹਾਂ, ਅਤੇ ਬੜੀ ਜਲਦੀ ਤੁਹਾਨੂੰ ਬੋਹਾ ਅਤੇ ਬਰੇਟਾਂ ਦੇ ਵਿੱਚ ਵੀ ਉਹੀ ਸਿਹਤ ਸਹੂਲਤਾਂ ਮਿਲਣਗੀਆਂ ਜਿਹੜੀਆਂ ਪਟਿਆਲਾ, ਲੁਧਿਆਣਾ ਜਾਂ ਆਪਾਂ PGI 'ਚ ਕਹਿ ਲਓ ਮਿਲਦੀਆਂ ਨੇ। ਇੱਥੇ ਵੀ ਹੱਕ ਹੈ, ਸਾਰੇ ਲੋਕਾਂ ਦਾ ਹੱਕ ਹੈ। ਫਾਇਰ ਬ੍ਰਿਗੇਡ ਦੀਆਂ 2 ਗੱਡੀਆਂ ਦੀ ਗੱਲ ਕੀਤੀ ਹੈ, ਅਸੀਂ ਬਹੁਤ ਸਾਰੀਆਂ ਗੱਡੀਆਂ ਦਿੱਤੀਆਂ ਨੇ। ਉਸ ਵੇਲੇ ਸ਼ਾਇਦ ਭੀਖੀ ਦਿੱਤੀ ਸੀ ਇੱਕ, ਹੈ ਸਰਦੂਲਗੜ੍ਹ ਵੀ ਹੈਗੀ ਹੈ, ਤਾਂ ਬੁਢਲਾਡੇ ਵਾਸਤੇ ਫਾਇਰ ਬ੍ਰਿਗੇਡ ਦੀ ਗੱਡੀ, ਅਸੀਂ ਉਹ ਗੱਡੀਆਂ ਮੰਗਾਈਆਂ ਨੇ ਬਿਲਕੁਲ ਲੇਟੈਸਟ ਜੀ, ਜਿਹੜੀਆਂ ਜਿਨ੍ਹਾਂ ਦੀ ਮਾਰ ਕਈ 100 ਮੀਟਰ ਹੈ। ਔਰ ਕਿਉਂਕਿ ਭੀਖੀ ਜਾਂ ਬੁਢਲਾਡਾ ਹੋ ਗਿਆ, ਭੀੜੀਆਂ ਗਲੀਆਂ ਨੇ। ਗੱਡੀਆਂ ਸਾਡੇ ਕੋਲ 2 ਕਿਸਮ ਦੀਆਂ, ਛੋਟੀਆਂ ਵੀ ਨੇ ਜਿਹੜੀਆਂ ਛੋਟੀਆਂ ਗਲੀਆਂ ਜਾਣ, ਵੱਡੀਆਂ ਵੀ ਨੇ। ਪਰ ਮੈਂ ਤਾਂ ਅੱਜ ਜਿੱਥੋਂ ਤੁਸੀਂ ਮੈਨੂੰ ਲੈ ਕੇ ਆਏ ਹੋ, ਲੋਕਟ ਟਾਈਲਾਂ ਲਾ ਕੇ, ਮੈਂ ਕਿਹਾ ਬੁਲਾਡੇ ਫਿਰਦੇ ਹਾਂ, ਇਹ ਸੜਕ ਤਾਂ ਕਦੇ ਬਣੀ ਦੇਖੀ ਹੋਈ ਨਹੀਂ ਸੀ। ਤਾਂ ਇਹਨਾਂ ਨੇ ਕਿਹਾ ਕਿ ਉਹੀ 50 ਲੱਖ ਰੁਪਇਆ ਜਿਹੜਾ ਤੁਸੀਂ ਮੈਨੂੰ ਦਿੱਤਾ ਸੀ ਉਸੇ ਨਾਲ ਬਣਾਈ ਜਾਂਦਾ, ਜਿਹੜੀ ਗਲੀ 'ਚ ਲੈ ਕੇ ਆਏ ਹੋ। ਲੇਟੈਸਟ ਫਾਇਰ ਬ੍ਰਿਗੇਡ ਦੀ ਗੱਡੀ ਜੋ ਦੁਨੀਆ ਦੇ ਵਿੱਚ ਅੱਜ ਸਭ ਤੋਂ ਲੇਟੈਸਟ ਹੈ, ਉਹ ਗੱਡੀ ਜਿਹੜੀ ਅੱਜ ਕੱਲ੍ਹ ਜਿਹੜੀਆਂ ਗੱਡੀਆਂ ਨਿਊਯਾਰਕ ਦਾ ਫਾਇਰ ਬ੍ਰਿਗੇਡ ਵਰਤ ਰਿਹਾ ਨਾ ਅਮਰੀਕਾ ਦੇ ਵਿੱਚ, ਉਹ ਗੱਡੀ ਆਉਣ ਵਾਲੇ ਮਹੀਨੇ ਤੋਂ 1.5 ਮਹੀਨੇ ਦੇ ਵਿੱਚ ਤੁਹਾਡੇ ਬੁਲਾਡੇ ਆ ਜਾਣੀ। ਮੈਂ ਜਿਹੜੀ ਗੱਲ ਮੈਂ ਨਾ ਕਰ ਸਕਾਂ ਮੈਂ ਕਹਿੰਦਾ ਨਹੀਂ, ਮੈਂ 6 ਮਹੀਨੇ ਵੀ ਕਹਿ ਸਕਦਾ ਸੀ, ਪਰ ਮੈਨੂੰ ਪਤਾ 1-1.5 ਮਹੀਨੇ 'ਚ ਹੋ ਜੂ ਕੰਮ। ਮੈਂ ਨਾ ਵੀ ਕਹਿ ਸਕਦਾ ਵੀ ਹਜੇ ਆਈਆਂ ਨਹੀਂ ਗੱਡੀਆਂ, ਹਾਂ ਪਰ ਮੈਂ ਐਂ ਨਹੀਂ ਕਹਿੰਦਾ ਉਹਨਾਂ ਵਾਂਗੂ ਖਜ਼ਾਨਾ ਖਾਲੀ ਹੈ ਜੀ। ਐਡੇ ਨਖਿੱਦ ਸੀ ਉਹ ਹਰ ਗੱਲ 'ਤੇ, ਨੰਨਾ ਨਾ ਜੀ ਖਜ਼ਾਨਾ ਖਾਲੀ ਹੈ। 1.5 ਸਾਲ ਹੋ ਗਿਆ ਮੈਂ ਕਦੇ ਕਿਹਾ ਖਜ਼ਾਨਾ ਖਾਲੀ ਹੈ? ਉਹ ਖਜ਼ਾਨਾ ਵੀ ਬਰਕਤਾਂ ਨਾਲ ਹੀ ਭਰਦਾ ਹੈ। ਜਦੋਂ ਲੋਕ ਕਹਿੰਦੇ ਆ ਵੀ ਠੀਕ ਹੈ ਯਾਰ, ਜਦੋਂ ਖਜ਼ਾਨਾ ਖਾਲੀ ਹੈ ਹੀ ਨਹੀਂ, ਕੋਈ ਗੱਲ ਹੀ ਨਹੀਂ, ਫਿਰ ਜਿੰਨੇ ਮਰਜ਼ੀ ਦੱਸੋ। ਇਹ ਜਿਹੜੇ ਅਫਾਇਰ ਬ੍ਰਿਗੇਡ ਜੇ, ਬਸ ਸਰਕਾਰਾਂ ਵਾਸਤੇ ਕੋਈ ਚੀਜ਼ ਨਹੀਂ ਹੁੰਦੀ, ਇਹਨਾਂ ਨੇ ਹਊਆ ਬਣਾ ਰੱਖਿਆ ਸੀ, ਪਤਾ ਨਹੀਂ ਕੀ ਹੁੰਦਾ ਇਹਦਾ। ਇਹ ਤਾਂ ਆਪਾਂ ਨੂੰ ਹੁਣ ਤੱਕ ਸਿਰਫ ਸ਼ਮਸ਼ਾਨ ਘਾਟਾਂ ਦੀਆਂ ਕੰਧਾਂ ਉੱਚੀਆਂ ਚੱਕਰ 'ਤੇ ਰੱਖੀ ਗਏ ਨੇ ਬਸ। ਟੋਬਾ ਠੀਕ ਕਰ ਦਾਂਗੇ, ਸੀਵਰੇਜ ਦੇ ਢੱਕਣ ਦੇ ਉੱਤੇ ਤਾੜੀਆਂ ਲੈ, ਸੀਵਰੇਜ ਦੇ ਢੱਕਣਾਂ 'ਤੇ ਤਾੜੀਆਂ ਮਰਵਾਈ ਗਏ ਨੇ ਯਾਰ ਇਹ। ਉਹ ਕੋਈ ਸਕੂਲ ਕਾਲਜਾਂ ਦੀ ਗੱਲ ਕਰੋ, ਕੋਈ ਨਵੀਆਂ ਲਾਇਬ੍ਰੇਰੀਆਂ ਬਣਾਈਏ, ਕੋਈ ਨਵੇਂ ਸਕੂਲ ਬਣਾਈਏ, ਨਵੇਂ
ਹਸਪਤਾਲ ਬਣਾਈ ਉਹਨਾਂ ਦੀ ਨਾਂ ਜੀ ਸੀਵਰੇਜ ਦੇ 14 ਢੱਕਣ ਅੱਜ ਪ੍ਰਵਾਨ ਹੋਏ ਨੇ ਬਹੁਤ ਵੱਡੀ ਮਿਹਰਬਾਨੀ ਲੈ 14 ਢੱਕਣ ਸੀਵਰੇਜ ਦੇ ਦੱਸੋ ਉਹ ਵੀ ਵੋਟਾਂ ਤੋਂ ਜੇ ਵੋਟਾਂ ਹਾਰ ਜਾਣ ਢੱਕਣ ਹੀ ਲੈ ਜਾਂਦੇ ਆ ਵਾਪਸ